पंजाब दे विच अमृतपाल सिंह दी गिरफ्तारी नूं लैके अज तक सस्पेंस बरकरार है। लगातार कई फोटो अमृतपाल सिंह दे नाल मेलजोल वालियां सोशल मीडिया ते चैनलां ते जारी कीतियां जा रहियां ने। इस तों बाद एक बार फिर अमृतपाल अते पप्पलप्रीत सिंह दी इक तस्वीर सामने आई है जो सोशल मीडिया ते काफी वायरल हो रही है। इस मामले दे विच बोलदे होए श्रोमणी अकाली दल अमृतसर दे प्रधान अते संगरूर तों सांसद सिमरनजीत सिंह मान ने वड्डा बयान जारी कीता ते कहा है जदों उह आईपीएस अफसर सन उहनां नूं केंद्र सरकार वल्लों सस्पेंड कर दित्ता गया सी तद भी उह नेपाल जा रहे सन रस्ते विच ही उन्हां नूं गिरफ्तार कर लिया गया। अगे बोलदे हन उन्होंने कहा जथेदार श्री अकाल तख्त साहब दे वल्लों सद्दी गई मीटिंग दे विच जो फैसले लए गए हन ओह ठीक हन लेकिन सब तो पहलां जथेदार श्री अकाल तख्त श्रोमणी गुरुद्वारा प्रबंधक कमेटी दीआं चोणां करवाउण लई अगे बोलदे होए श्रोमणी अकाली दल दे प्रधान सिमरनजीत सिंह मान ने कहा कि ना तां सानूं नेपाल कुछ कह रिहा है ना ही सानूं पाकिस्तान लेकिन साडे देश दे लोक सानूं नुकसान पहुंचा रहे ने। उन्होंने कहा पंजाब दे विच लगातार ही अमृतपाल सिंह नूं लैके कशमकश बनी हुई है। उत्थे ही अज जथेदार श्री अकाल तख्त अते सिख संस्था विच होई मीटिंग ते बोलदे होए मान आखदे ने जो भी फैसले पंथक रवायतां दे तहत दित्ते गए ने वधिया लेकिन कई सिख बुद्धिजीवियों नूं तां श्री अकाल तख्त साहब दे जथेदार वल्लों सद्या ही नहीं गया। उन्होंने आख्या श्री अकाल तख्त साहब अपने मैंबरां नूं बुला के मीटिंग कर चुके ने। तुहानूं सुना दिंदे आ सिमरनजीत सिंह मान प्रधान श्रोमणी अकाली दल अमृतसर की आख रहे ने। इत्थे जिक्रयोग है कि अमृतपाल सिंह दी गिरफ्तारी नूं लैके अज श्री अकाल तख्त साहब तों एक सिख जथेबंदी दी इकत्रता सद्दी गई सी ते उस विच बहुत सारे फैसले दित्ते गए सन। अज जदों अमृतपाल सिंह अते पप्पलप्रीत दी तस्वीर सामने आई तां उस तों बाद एक वार फिर तों चर्चा छिड़ गई है जिसते श्रोमणी अकाली दल अमृतसर दे प्रधान सिमरनजीत सिंह मान वल्लों भी टिप्पणी करदे होए जदों वह आईपीएस अफसर तो सस्पेंड हुए सन उनकी गिरफ्तारी भी नेपाल बार्डर से हुई सी। हुण देखना होगा कि तस्वीर हुण मीडिया दे विच होर चर्चा छेड़दा है ते अमृतपाल नूं नेपाल तो वापस लिआंदा है कि पुलिस अजे भी अपना हाथ खाली दस के अपने पल्ले झाड़ रही है। पर उन्होंने एसजीपीसी दे इलेक्शनां दी मंग नहीं कीती 328 सूप जिहड़े महाराज साहब दे उन्होंने चरवा दिते है मिसकॉपीट करते है ਉਹਦੀ ਗੱਲ ਨਹੀਂ ਕੀਤੀ ਡਿਊਟੀ ਤਰਨ ਤਾਰਨ ਸਾਹਿਬ ਦੀ ਗੱਲ ਨਹੀਂ ਕੀਤੀ ਜਿਹੜੇ 32 ਸਾਲਾਂ ਤੋਂ ਸਿੱਖ ਜੇਲ੍ਹਾਂ ਦੇ ਵਿੱਚ ਫਸੇ ਪਏ ਆ ਉਹਨਾਂ ਦੀ ਗੱਲ ਨਹੀਂ ਕੀਤੀ ਨਾ ਬਾਰਡਰ ਖੋਲ੍ਹਣ ਦੀ ਗੱਲ ਕੀਤੀ ਹੈ ਉਹ ਤਾਂ ਕੋਈ ਕੀਤੀ ਹੀ ਨਹੀਂ ਕੀਤੀ ਹਾਂ ਫਿਰ ਇਹ ਤਾਂ ਜਿਹੜੀਆਂ ਸਿੰਪਲ ਸਾਡੀਆਂ ਡਿਮਾਂਡ ਸੀਗੀਆਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਇਹ ਹੁਣ ਸਾਡੇ ਵੱਲੋਂ ਤਾਂ ਚੜ੍ਹਾਈ ਨਹੀਂ ਕੀਤੀ ਗਈ ਹੈ ਤਾਂ ਸੈਂਟਰ 'ਤੇ ਹਿੰਦੂਤਵ ਨੇ ਕੀਤੀ ਹੈ ਅਤੇ ਅਸੀਂ ਤਾਂ ਸ਼ਾਂਤ ਹੈ। ਤੁਸੀਂ ਦੱਸੋ ਕੋਈ ਕਿਸੇ ਹਿੰਦੂ ਦਾ ਕਿਸੇ ਮੁਸਲਮਾਨ ਦਾ ਕਿਸੇ ਸਿੱਖ ਦਾ ਕਿਸੇ ਕਤਲ ਹੋਇਆ ਹੋਇਆ ਈਸਾਈ ਦਾ ਕਿਸੇ ਰਿਲੇਟਿਵ ਸਿੱਖ ਦਾ ਕਤਲ ਹੋਇਆ ਹੋਇਆ ਭਰਾਵਾਂ ਵਰਤਣ ਅਸੀਂ ਰਹਿ ਰਹੇ ਹਾਂ ਅਤੇ ਅਸੀਂ ਤਾਂ ਸ਼ਾਂਤ ਹੈਗੇ ਹਾਂ ਉੱਠਾ ਅਸੀਂ ਕਦੇ ਨਹੀਂ ਸ਼ਾਂਤੀ ਬਣਾਈ ਹੈ ਅਸੀਂ ਤਾਂ ਸ਼ਾਂਤੀ ਬਣਾਈ ਹੋਈ ਹੈ ਸ਼ਾਂਤੀ ਤਾਂ ਹਿੰਦੂਤਵ ਵਾਲੇ ਬਣਾਓ ਬੀਜੇਪੀ ਆਰ ਐਸ ਐਸ ਤੁਹਾਨੂੰ ਸਾਰਾ ਪਤਾ ਹੈ ਤੁਸੀਂ ਪ੍ਰੈਸ ਦੇ ਹੈਗੇ ਹੋ ਹਾਂ ਬੜੀ ਅੱਛੀ ਗੱਲ ਹੈ ਜੀ ਜੇ ਤੁਸੀਂ ਸਿੱਖਾਂ ਦੀ ਗੱਲ ਕਰੋਗੇ ਇਲੈਕਸ਼ਨਸ ਦੀ ਗੱਲ ਕਰੋਗੇ ਅਕਾਲ ਤਖ਼ਤ ਸਾਹਿਬ ਦਾ ਜਾਇਜ਼ ਕਾਨੂੰਨੀ ਤੌਰ 'ਤੇ ਅਕਾਲ ਤਖ਼ਤ ਦਾ ਜਥੇਦਾਰ ਬਣੂੰਗਾ ਜਦੋਂ ਇਲੈਕਸ਼ਨਸ ਹੋ ਗਏ ਇਹ ਤਾਂ ਪਾਰਲੀਮੈਂਟ ਤਾਂ ਭੰਗ ਕੀਤੀ ਹੋਈ ਹੈ 12 ਸਾਲ ਤੋਂ ਅਜੇ ਉੱਥੇ ਬਹੁਤ ਭਾਰੀ ਰੋਸ ਗੁਜ਼ਾਰੇ ਹੋਏ ਆ ਤੁਸੀਂ ਰਿਕਾਰਡ ਕੀਤੇ ਹੋਣਗੇ ਉਹ ਕਦੇ ਨਹੀਂ ਹੋਏ ਆ ਜੋ ਕਰਕੇ ਸਿੱਖਾਂ ਦਾ ਵਿਸ਼ਵਾਸ ਇਹਨਾਂ ਲੋਕਾਂ ਤੋਂ ਚੜਿਆ ਗਿਆ ਨੈਸ਼ਨਲ ਮੀਡੀਆ ਕੀ ਇਹ ਕੋਈ ਇਹੋ ਪਰਮਾਤਮਾ ਜਿਹੜਾ ਉਹਨੂੰ ਛੱਡਣਾ ਕਿਉਂ ਨਾ ਹੋਵੇ ਨੈਸ਼ਨਲ ਮੀਡੀਆ ਕੌਣ ਹੁੰਦਾ ਸਿੱਖਾਂ ਦੀ ਬਦਨਾਮੀ ਕਰਨ ਦਾ ਸਾਡੇ ਕੋਲ ਮੀਡੀਆ ਨਹੀਂ ਸਾਡੇ ਮੇਰੇ ਤਾਂ ਆਪਣਾ ਜਿਹੜਾ ਉਹ ਟਵਿੱਟਰ ਹੈ ਉਹ ਵੀ ਸਸਪੈਂਡ ਕਰਵਾਤਾ ਹੈ ਕਿੰਨੇ ਜਰਨਲਿਸਟ ਨੂੰ ਅੰਦਰ ਕਰ ਦਿੱਤਾ ਹੈਗਾ ਅਤੇ ਕਿੰਨੀਆਂ ਚੈਨਲਾਂ ਸਾਡੀਆਂ ਬੰਦ ਕੀਤੀਆਂ ਗਈਆਂ ਸਾਡੇ ਉੱਤੇ ਤਾਂ 4 ਸਫੇਰਿਓਂ ਇਹਨਾਂ ਨੇ ਜ਼ੁਲਮ ਦੀ ਹਨੇਰੀ ਲਿਆਂਦੀ ਹੋਈ ਹੈ ਅਤੇ ਸਿਰਫ ਭਾਈਆਂ ਨੂੰ ਸੱਦ ਲੈਣਾ ਅਤੇ ਉੱਥੇ ਮੀਟਿੰਗ ਕਰਨੀ ਇਹ ਤਾਂ ਨਜਾਇਜ਼ ਹੈ ਕਿ ਇਹ ਸਿਆਸੀ ਜਿਹੜੀਆਂ ਪਾਰਟੀਆਂ ਹੈਗੀਆਂ ਮੇਰੀ ਪੀੜ੍ਹੀ ਦੀਆਂ ਉਹਨਾਂ ਨੂੰ ਵੀ ਸੱਦਣਾ ਚਾਹੀਦਾ ਸੀ ਪਰ ਕਿਉਂ ਕਰਕੇ ਉਹਨਾਂ ਦੇ ਕੋਲ ਮੈਂਡੇਟ ਹੀ ਹੈ ਨਹੀਂ ਗੀ ਕਿ ਉਹ ਸਾਰਿਆਂ ਨੂੰ ਸੱਦ ਸਕਣ ਇਸ ਕਰਕੇ ਉਹਨਾਂ ਨੇ ਸੱਦਿਆ ਨਹੀਂ ਤਦੇ ਰੌਲਾ ਪਿਆ ਬਹੁਤ ਜ਼ਿਆਦਾ ਅਤੇ NSA ਦੇ ਵਿੱਚ ਜਿਹੜੇ ਸਾਡੇ ਗ੍ਰਿਫਤਾਰ ਕਰਕੇ
ਦਿਬੜੂਗੜ ਲੈ ਕੇ ਗਏ ਹੈ ਉੱਥੇ ਮੈਂ ਵੀ ਮਿਲਣ ਜਾਊਂਗਾ। ਪਹਿਲਾਂ ਅੰਗਰੇਜ਼ ਤਾਂ ਸਾਡੇ ਸਿੱਖਾਂ ਨੂੰ ਅਤੇ ਇੰਡੀਅਨਸ ਨੂੰ ਭੇਜ ਦਿੰਦੇ ਸੀ ਕਾਲਾ ਪਾਣੀ ਐਂਡਮਨ ਆਈਲੈਂਡਸ ਦੇ ਵਿੱਚ, ਅਤੇ ਹੁਣ ਨਵੀਂ ਗੱਲ ਹੈ ਕਿ ਸਿੱਖਾਂ ਨੂੰ ਫੜ ਕੇ ਅਸਾਮ ਭੇਜਿਆ ਜਾ ਰਿਹਾ ਹੈ ਨਾ। ਅਤੇ ਸੁਭਾਸ਼ ਚੰਦਰ ਜੀ ਬੋਸ ਦਾ ਬੁੱਤ ਲੱਗਿਆ ਹੋਇਆ ਜਦੋਂ ਅੰਮ੍ਰਿਤਸਰ 'ਚ ਵੜੀਏ, ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦਾ। ਮੈਂ ਪੁੱਛਦਾ ਕਿ ਉਹ ਜਪਾਨੀਆਂ ਅਤੇ ਜਰਮਨਾਂ ਅਤੇ ਇਟੈਲੀਅਨਸ, ਮੁਸਲੇਨੀ, ਹਿਟਲਰ ਅਤੇ ਜਪਾਨ ਦੇ ਟੋਜੋ ਨਾਲ ਰਲ ਗਏ ਸੀਗੇ, ਅਤੇ ਜਪਾਨ ਨੇ ਸੈਕਿੰਡ ਵਰਲਡ ਵਾਰ ਦੇ ਵਿੱਚ ਐਂਡਮਨ ਆਈਲੈਂਡਸ ਦਾ ਕਬਜ਼ਾ ਕੀਤਾ ਸੀ ਜਿੱਥੇ ਸਾਡੇ ਬੰਦੀ ਉੱਥੇ ਬੰਦ ਸੀਗੇ। ਕੀ ਬੋਸ ਸਾਹਿਬ ਨੇ, ਉਹਨਾਂ ਦੇ ਜਨਰਲ ਸੀਗੇ ਜਪਾਨੀਆਂ ਦੇ, ਸਾਡੇ ਜਿਹੜੇ ਬੰਦੇ ਉੱਥੇ ਕੈਦ ਕੀਤੇ ਹੋਏ ਸੀ ਅੰਗਰੇਜ਼ਾਂ ਨੇ, ਉਹ ਛੁਡਾਏ ਕਿ ਨਹੀਂ? ਇਹਦਾ ਜਵਾਬ ਮੈਨੂੰ ਮਿਲਣਾ ਚਾਹੀਦਾ। ਮੈਂ ਹੋਮ ਮਿਨਿਸਟਰੀ ਨੂੰ ਵੀ ਪੁੱਛਿਆ ਪਰ ਸ਼ਰਮਿੰਦੇ ਹੋਏ ਇਸ ਚੀਜ਼ ਦਾ ਜਵਾਬ ਹੀ ਨਹੀਂ ਦਿੰਦੇ। ਅਸੀਂ ਤਾਂ ਮਾਰ ਦਿੰਦੇ ਹਾਂ ਸਲੂਟ ਜਦੋਂ ਨੇਤਾ ਜੀ ਨੂੰ ਦੇਖੀਦਾ, ਪਰ ਨੇਤਾ ਜੀ ਨੇ ਫਿਰ ਆਪਣੇ ਬੰਦੇ ਕਿਉਂ ਨਹੀਂ ਛੁਡਾਏ ਜੇ ਜਪਾਨੀਆਂ ਨਾਲ ਰਲ ਗਏ ਸੀਗੇ? ਅਤੇ ਜਪਾਨੀਆਂ ਨੇ ਐਂਡਮਨ ਆਈਲੈਂਡਸ ਦੇ ਉੱਤੇ ਕੈਪਚਰ ਕਰ ਲਿਆ ਸੀਗਾ, ਕਬਜ਼ਾ ਕਰ ਲਿਆ ਸੀਗਾ। ਸਾਡੇ ਇੰਡੀਅਨਸ, ਸਾਡੇ ਸਿੱਖ ਜਿਹੜੇ ਅੰਗਰੇਜ਼ ਰਾਜ ਦੇ ਨਾਲ ਖਿਲਾਫ ਲੜ ਰਹੇ ਸੀਗੇ, ਜਪਾਨੀ ਵੀ ਅੰਗਰੇਜ਼ਾਂ ਦੇ ਖਿਲਾਫ ਲੜ ਰਹੇ ਸੀਗੇ, ਨੇਤਾ ਜੀ ਵੀ ਅੰਗਰੇਜ਼ਾਂ ਦੇ ਖਿਲਾਫ ਲੜ ਰਹੇ ਸੀਗੇ, ਫਿਰ ਅੰਗਰੇਜ਼ਾਂ ਦੇ ਖਿਲਾਫ ਲੜਦੇ ਹੋਏ ਸਿੱਖ ਅਤੇ ਇੰਡੀਅਨ ਕੈਦੀ ਉਹਨਾਂ ਨੇ ਰਿਹਾ ਕਿਉਂ ਨਹੀਂ ਕਰਾਇਆ? ਉਹ ਤਾਂ ਜਾਂ ਪ੍ਰੈਸ ਨੂੰ ਪਤਾ ਜਾਂ ਹਕੂਮਤ ਨੂੰ ਪਤਾ ਹੋ ਸਕਦਾ ਜੀ, ਅਸੀਂ ਤਾਂ ਇਹ ਦੇਖ ਰਹੇ ਹਾਂ। ਨਹੀਂ, ਜਦੋਂ ਤੁਸੀਂ ਨਿਊਜ਼ ਦਿੰਦੇ ਹੋ ਅਸੀਂ ਤਾਂ ਪੜ੍ਹ ਲੈਂਦੇ ਹਾਂ। ਅੱਜ ਨਵੀਂ ਕੋਈ ਲੱਗੀ ਹੋਈ ਹੈ ਕਿ ਉਹ, ਪਰ ਇੰਡੀਆ ਦੇ ਮੀਡੀਆ ਨੂੰ ਇਤਰਾਜ਼ ਹੈ ਕਿ ਉਹ ਪੈਂਟ ਅਤੇ ਕਮੀਜ਼ ਕਿਉਂ ਪਾਉਂਦੇ ਆ? ਇਹਦੇ 'ਚ ਕੀ ਸਿੱਖ ਨਿਰਮਲ ਪੈਂਟ ਨਹੀਂ ਪਾ ਸਕਦਾ ਕਿ ਸਿਰਫ ਧੋਤੀ ਪਾ ਸਕਦਾ? ਤੁਹਾਨੂੰ ਪਤਾ ਧੋਤੀ, ਅਤੇ ਮੈਂ ਵੀ ਤਾਂ ਨੇਪਾਲ ਜਾ ਰਿਹਾ ਸੀ ਪਰ ਫੜਿਆ ਗਿਆ ਸੀ। ਅਤੇ ਨੇਪਾਲ ਸਿੱਖਾਂ ਦਾ ਬਹੁਤ ਅੱਛਾ ਰਵੱਈਆ ਉਹਨਾਂ ਦੇ ਨਾਲ, ਮਹਾਰਾਣੀ ਜਿੰਦ ਕੌਰ ਨੂੰ ਉਹਨਾਂ ਨੇ ਪਨਾਹ ਦਿੱਤੀ ਸੀ, ਮਹਾਰਾਜਾ ਰਣਜੀਤ ਸਿੰਘ ਦੇ ਮਹਾਰਾਣੀ ਸਾਹਿਬ ਨੂੰ, ਅਤੇ ਅਸੀਂ ਤਾਂ ਨੇਪਾਲੀਆਂ ਦਾ ਬਹੁਤ ਇੱਜ਼ਤ ਕਰਦੇ ਹਾਂ। ਪਰ ਇੰਡੀਆ ਨੇ ਉਹਨਾਂ ਦੇ ਉੱਤੇ ਬਲੋਕੇਡ ਇੱਕ ਵਾਰੀ ਰਾਜੀਵ ਗਾਂਧੀ ਨੇ ਲਾਤਾ ਸੀਗਾ, ਇੱਕ ਵਾਰੀ ਮੋਦੀ ਸਾਹਿਬ ਨੇ ਲਾਤਾ ਸੀਗਾ, ਅਤੇ ਸਾਰੀ ਉਹਨਾਂ ਦੀ ਰਸਤ, ਪਾਣੀ, ਪੂਣੀ ਸਾਰਾ ਬੰਦ ਕਰਤਾ। ਫਿਰ ਚੀਨ ਨੇ ਕਿਹਾ ਜੇ ਇੰਡੀਆ ਤੁਹਾਡੇ ਰਸਤੇ ਬੰਦ ਕਰਦਾ, ਅਸੀਂ ਪਹਾੜਾਂ ਦੇ ਉੱਤੋਂ ਤੁਹਾਡੇ ਰਸਤੇ ਖੋਲ੍ਹ ਦਿੰਦੇ ਹਾਂ, ਰੇਲ ਗੱਡੀਆਂ ਵੀ ਬਣਾ ਦਿੰਦੇ ਹਾਂ, ਸੜਕਾਂ ਵੀ ਬਣਾ ਦਿੰਦੀਆਂ ਹੈ, ਤਾਂ ਮੇਰਾ ਮਤਲਬ ਇੰਡੀਆ ਨੂੰ ਇੰਨਾ ਨਹੀਂ ਸੁੱਟਿਆ ਮੋਦੀ ਸਾਹਿਬ ਨੂੰ ਅਤੇ ਰਾਜੀਵ ਗਾਂਧੀ ਨੂੰ ਕਿ ਜੇ ਇਹਨਾਂ ਦਾ ਰਸਤਾ, ਖਾਣਾ ਪੀਣਾ, ਪੈਟਰੋਲ ਪਾਣੀ ਬੰਦ ਕਰ ਦਾਂਗੇ, ਦੂਜੇ ਪਾਸੇ ਚੀਨ ਬੈਠਾ ਉਹ ਦੇ ਦਿਆ ਕਰੂਗਾ। ਇਹ ਤਾਂ ਇਹਦੇ 'ਚ ਕੰਡੀਸ਼ਨ ਹੋਣੀ ਚਾਹੀਦੀ ਹੈ ਜੀ, ਅਸੀਂ ਚੈਲੇਂਜ ਕਰ ਰਹੇ ਹਾਂ ਇਸ ਨੂੰ। ਐਨਐਸਏ ਇਸ ਤਰ੍ਹਾਂ ਨਹੀਂ ਲੱਗ ਸਕਦਾ ਬਗੈਰ ਕੋਈ, ਦੇਖੋ ਇੱਥੇ ਮੈਂ ਪੜ੍ਹਿਆ ਕਿ ਅੰਮ੍ਰਿਤਪਾਲ ਸਿੰਘ ਜੀ ਅਤੇ ਉਹਨਾਂ ਦੇ ਸਾਥੀਆਂ ਦੇ ਉੱਤੇ ਕੋਈ ਜੁਰਮ ਨਹੀਂ ਸੀਗਾ। ਜਦੋਂ ਮੂਸੇਵਾਲ ਸਾਹਿਬ ਦਾ ਭੋਗ ਪੈਣਾ ਸੀਗਾ, ਉਸ ਤੋਂ ਇੱਕ ਦਿਨ ਪਹਿਲਾਂ ਐਕਸ਼ਨ ਸ਼ੁਰੂ ਕੀਤਾ ਗਿਆ ਕਿ ਮੂਸੇਵਾਲ ਸਾਹਿਬ ਦਾ ਵੀ ਭੋਗ ਖਤਮ ਕੀਤਾ ਜਾਵੇ ਅਤੇ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੂੰ ਫੜਿਆ ਜਾ ਸਕੇ। ਮਾਨ ਸਾਹਿਬ, ਆਮ ਲੋਕ ਸਵਾਲ ਕਰਨ ਲੱਗੇ ਨੇ ਕਿ ਜਿਹੜੇ ਸਿੱਖ ਨੌਜਵਾਨ ਨੂੰ ਡਿਬਰੂਗੜ੍ਹ ਲਿਜਾਇਆ ਜਾ ਰਿਹਾ ਆਸਾਮ ਦੇ ਵਿੱਚ, ਉਹਨਾਂ ਨੂੰ ਇੱਥੇ ਲਿਆ ਕੇ ਪੰਜਾਬ ਦੇ ਨੌਜਵਾਨਾਂ ਦੀ ਕਾਰਵਾਈ ਕਰਨੀ ਅਤੇ ਪੰਜਾਬ ਦੇ ਜ਼ਿਲ੍ਹਾ? ਹਾਂ, ਅਸੀਂ ਗਵਰਨਰ ਨੂੰ ਇਹ ਮੈਮੋਰੈਂਡਮ ਦੇਣ ਲੱਗੇ ਹੈ ਕਿ ਉਹਨਾਂ ਨੂੰ ਪੰਜਾਬ ਡਿਬਰੂਗੜ੍ਹ ਤੋਂ ਇੱਥੇ ਪੰਜਾਬ ਲੈ ਕੇ ਆਇਆ ਜਾਵੇ ਅਤੇ ਸਾਡੇ 32-32 ਸਾਲਾਂ ਦੇ ਜਿਹੜੇ ਕੈਦੀ ਹੈਗੇ ਆ ਉਹਨਾਂ ਨੂੰ ਰਿਹਾਅ ਕੀਤਾ। ਪ੍ਰਧਾਨ ਸਾਹਿਬ ਜਾ ਰਹੇ ਨੇ, ਮੈਂ ਜਾਊਂਗਾ ਜੀ। ਹਾਂ ਹਾਂ, ਜੇ ਤੁਹਾਡੇ 'ਚੋਂ ਇੱਥੇ ਜਾਣਾ ਚਾਹੂਗਾ ਉਹ ਵੀ ਮੈਂ ਲੈ ਜਾਊਂਗਾ। ਮਿਹਰਬਾਨੀ।
है। एक पास जथेबंदियां कह रही हैं कि अमृतपाल की गिरफ्तारी पुलिस ने कर ली है, दूसरे पास अमृतपाल सिंह की अमरप्रीत की एक होर तस्वीर वायरल हो रही है। कहा जा रहा है कि नेपाल जा सकते हैं, नेपाल तो अगे होर किसी देश से जा सकते हैं, की कहना चाहोगे? नेपाल जाना कोई माड़ी बात तो नहीं है। मैं भी तो नेपाल जा रहे थे जो मैं फड़िया गया सी, जो मैं IPS की नौकरी छड़ती सी, रिजाइन करता सी, पर हिंदुत्ववादी इंदिरा गांधी सरकार ने मैनू डिसमिस करता सी। मैं भी नेपाल वाले पास जा रहा सीगा। साडे सिखां दे बहुत अच्छा रिश्ता नेपालियां दे नाल, ते उह तां नहीं कुछ कहिंदे। जे इत्थों इत्थों रावी टप जाइए तां उह पाकिस्तानी सानू कुछ नहीं कहिंदे। इत्थे ही है जिहड़े सानू चूंगियां बुरकियां मारदे आ। वेरी गुड, पर पहला लड़ाई STPC जी तो करा देन, वो इलेक्शन तो करा देन, है ना। वो बारे क्यों चुप है? अज भी चुप है, भीड़ा बारे भी चुप है, कैदियों बारे भी चुप है। वो कहते नहीं है तरन तारण साहब की ज्योड़ी जी टुटवा थी, बेअदबी बारे चुप है, वो कहते नहीं। 92 लाख रुपया सौदे साध नूं दिता सी, इह उहदी एडवर्टाइजमेंट्स करदे आ, वह भी तो स्पष्ट करना। हाँ।